ਕੈਨੇਡਾ ਇਮੀਗ੍ਰੇਸ਼ਨ ਨਾਲ ਸੰਬੰਧਿਤ ਖਬਰਾਂ ਦੇ ਵੀਕਲੀ ਬੁਲੇਟਿਨ ਦੇ ਦੂਸਰੇ ਪਾਰਟ 'ਚ ਤੁਹਾਡਾ ਸਵਾਗਤ ਹੈ। ਚਲੋ ਹੁਣ ਕਰਦੇ ਹਾਂ ਬੁਲੇਟਿਨ ਦੀ ਸ਼ੁਰੂਆਤ। ਕੈਨੇਡਾ ਇਮੀਗ੍ਰੇਸ਼ਨ ਨੇ ਕਰਾਈ ਧੰਨ PR ਵਾਲੇ ਬੰਦ ਤੇ ਨਜ਼ਾਰੇ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਮਾਰਚ 2021 ਦੇ ਵਿੱਚ 22,425 ਪ੍ਰਵਾਸੀਆਂ ਦਾ ਸਵਾਗਤ ਕੀਤਾ ਗਿਆ। ਮਤਲਬ ਇਹ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਾਲ 2021 ਦੇ ਮਾਰਚ ਮਹੀਨੇ ਦੇ ਦੌਰਾਨ 22,425 ਲੋਕਾਂ ਨੂੰ ਕੈਨੇਡਾ 'ਚ ਪੱਕੇ ਕੀਤਾ ਗਿਆ। ਇਮੀਗ੍ਰੇਸ਼ਨ ਰਿਫਿਊਜੀ ਐਂਡ ਸਿਟੀਜ਼ਨਸ਼ਿਪ ਕੈਨੇਡਾ ਯਾਨੀ ਕਿ IRCC ਦੇ ਵੱਲੋਂ ਅੰਕੜੇ ਜਾਰੀ ਕੀਤੇ ਗਏ ਹਨ ਅਤੇ ਇਹਨਾਂ ਅੰਕੜਿਆਂ ਦੇ ਮੁਤਾਬਕ ਸਾਲ 2021 ਦੇ ਪਹਿਲੇ ਕੁਆਟਰ ਦੇ ਦੌਰਾਨ 70,000 ਲੋਕਾਂ ਦਾ ਸਵਾਗਤ ਕੀਤਾ ਗਿਆ। ਮਤਲਬ ਇਹ ਕਿ 70,000 ਲੋਕਾਂ ਨੂੰ ਕੈਨੇਡਾ ਦੀ PR ਦਿੱਤੀ ਗਈ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਿਛਲੇ ਸਾਲ ਅਕਤੂਬਰ ਮਹੀਨੇ ਦੇ ਦੌਰਾਨ ਸਾਲ 2021-2023 ਦੇ ਲਈ ਇਮੀਗ੍ਰੇਸ਼ਨ ਲੈਵਲ ਪਲਾਨ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਅਨੁਸਾਰ ਕੈਨੇਡਾ ਦੇ ਵੱਲੋਂ ਇਹ ਟੀਚਾ ਰੱਖਿਆ ਗਿਆ ਸੀ ਕਿ ਹਰ ਸਾਲ 4 ਲੱਖ ਤੋਂ ਵੱਧ ਪ੍ਰਵਾਸੀਆਂ ਦਾ ਸਵਾਗਤ ਕੀਤਾ ਜਾਵੇਗਾ। ਅਤੇ ਸਾਲ 2021 ਦੇ ਲਈ ਰੱਖੇ ਗਏ ਟੀਚੇ ਦੀ ਜੇਕਰ ਗੱਲ ਕਰੀਏ ਤਾਂ ਇਹ ਟੀਚਾ 4,01,000 ਹੈ ਅਤੇ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਾਰੀ ਕੀਤੇ ਗਏ ਤਾਜ਼ਾ ਅੰਕੜੇ ਇਸ ਗੱਲ ਵੱਲ ਬਹੁਤ ਚੰਗਾ ਸੰਕੇਤ ਦੇ ਰਹੇ ਹਨ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਸਾਲ 2021 ਦੇ ਲਈ ਰੱਖੇ ਗਏ ਆਪਣੇ ਟੀਚੇ ਨੂੰ ਪੂਰਾ ਕਰਨ ਦੇ ਲਈ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਹੈ। ਜੇਕਰ ਅਸੀਂ ਪਿਛਲੇ ਸਾਲ ਦੇ ਬਾਰੇ ਗੱਲ ਕਰੀਏ ਤਾਂ ਪਿਛਲੇ ਸਾਲ ਕਰੋਨਾ ਵਾਇਰਸ ਮਹਾਮਾਰੀ ਦੇ ਆਉਣ ਦੇ ਕਾਰਨ ਕੈਨੇਡਾ ਦਾ ਇਮੀਗ੍ਰੇਸ਼ਨ ਸਿਸਟਮ ਵੀ ਬਹੁਤ ਪ੍ਰਭਾਵਿਤ ਹੋਇਆ ਅਤੇ ਕੈਨੇਡਾ ਦੇ ਵੱਲੋਂ ਪਿਛਲੇ ਸਾਲ ਦੇ ਦੌਰਾਨ ਸਿਰਫ 1,84,000 ਪ੍ਰਵਾਸੀਆਂ ਦਾ ਹੀ ਸਵਾਗਤ ਕੀਤਾ ਗਿਆ। ਅਤੇ ਹੁਣ ਜਿਵੇਂ ਕਿ ਕਰੋਨਾ ਵਾਇਰਸ ਮਹਾਮਾਰੀ ਦੇ ਕਾਰਨ ਸਖਤ ਟਰੈਵਲ ਰਿਸਟ੍ਰਿਕਸ਼ਨਸ ਯਾਨੀ ਕਿ ਯਾਤਰਾ ਪਾਬੰਦੀਆਂ ਲਾਗੂ ਹਨ ਅਤੇ ਕੈਨੇਡਾ ਸਰਕਾਰ ਦੇ ਵੱਲੋਂ ਉਹਨਾਂ ਲੋਕਾਂ ਨੂੰ PR ਦੇ ਲਈ ਪਹਿਲ ਦਿੱਤੀ ਜਾ ਰਹੀ ਹੈ ਜੋ ਇਸ ਸਮੇਂ ਕੈਨੇਡਾ ਦੇ ਵਿੱਚ ਮੌਜੂਦ ਹਨ ਅਤੇ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਕੈਟੇਗਰੀ ਦੇ ਲਈ ਲਗਾਤਾਰ ਐਕਸਪ੍ਰੈਸ ਐਂਟਰੀ ਡਰਾ ਕੱਢੇ ਜਾ ਰਹੇ ਨੇ ਅਤੇ ਇਨਵੀਟੇਸ਼ਨ ਜਾਰੀ ਕੀਤੇ ਜਾ ਰਹੇ ਨੇ ਕਿ ਉਹ ਕੈਨੇਡਾ ਦੀ PR ਦੇ ਲਈ ਅਪਲਾਈ ਕਰਨ। ਅਤੇ ਜੇਕਰ ਅਸੀਂ ਲੇਟੈਸਟ ਐਕਸਪ੍ਰੈਸ ਐਂਟਰੀ ਡਰਾ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵੱਲੋਂ 13 ਮਈ ਨੂੰ ਇੱਕ ਵੱਡਾ ਐਕਸਪ੍ਰੈਸ ਐਂਟਰੀ ਡਰਾ ਕੱਢਿਆ ਗਿਆ ਹੈ, ਜਿਸ ਦੇ ਵਿੱਚ 4,147 ਐਕਸਪੀਰੀਅੰਸ ਕੈਂਡੀਡੇਟਸ ਨੂੰ ਇਨਵੀਟੇਸ਼ਨ ਭੇਜੇ ਗਏ ਹਨ ਅਤੇ ਇਹ ਡਰਾ ਦੇ ਵਿੱਚ CRS ਸਕੋਰ 401 ਰਿਹਾ। ਅਤੇ ਕੈਨੇਡਾ ਸਰਕਾਰ ਦੇ ਵੱਲੋਂ ਅਪ੍ਰੈਲ ਮਹੀਨੇ ਦੇ ਦੌਰਾਨ ਅਸੈਂਸ਼ੀਅਲ ਵਰਕਰਸ ਅਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਕੈਨੇਡਾ ਦੇ ਵਿੱਚ ਪੱਕੇ ਕਰਨ ਦੇ ਲਈ 6 ਨਵੇਂ ਇਮੀਗ੍ਰੇਸ਼ਨ ਸਟਰੀਮ ਦਾ ਐਲਾਨ ਕੀਤਾ ਗਿਆ, ਜਿਸ ਦੇ ਲਈ ਐਪਲੀਕੇਸ਼ਨ ਦੀ ਸ਼ੁਰੂਆਤ 6 ਮਈ ਤੋਂ ਹੋਈ। ਇਹਨਾਂ 6 ਸਟਰੀਮ ਦੇ ਵਿੱਚ ਇੱਕ ਸਟਰੀਮ ਜਿਸ ਸਟਰੀਮ ਦਾ ਨਾਮ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮ ਹੈ, ਉਸ ਸਟਰੀਮ ਦੇ ਲਈ ਐਪਲੀਕੇਸ਼ਨ ਦਾ ਕੋਟਾ 24 ਘੰਟੇ ਦੇ ਅੰਦਰ ਹੀ ਫੁੱਲ ਹੋ ਗਿਆ ਅਤੇ ਇਸ ਸਟਰੀਮ ਦੇ ਲਈ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਐਪਲੀਕੇਸ਼ਨ ਨੂੰ ਕਲੋਜ਼ ਕਰ ਦਿੱਤਾ ਗਿਆ। ਅਤੇ ਇਹਨਾਂ ਬਾਕੀ ਦੀਆਂ 5 ਸਟਰੀਮ ਦੇ ਵਿੱਚ 3 ਸਟਰੀਮਸ ਖਾਸ ਤੌਰ 'ਤੇ ਫ੍ਰੈਂਚ ਭਾਸ਼ਾ ਬੋਲਣ ਵਾਲਿਆਂ ਦੇ ਲਈ ਰੱਖੀਆਂ ਗਈਆਂ ਹਨ ਅਤੇ ਇਹਨਾਂ 3 ਇਮੀਗ੍ਰੇਸ਼ਨ ਸਟਰੀਮ ਦੇ ਲਈ ਕੋਈ ਵੀ ਐਪਲੀਕੇਸ਼ਨ ਦੀ ਲਿਮਿਟ ਨਿਰਧਾਰਿਤ ਨਹੀਂ ਕੀਤੀ ਗਈ। ਇੱਥੇ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਨਵੇਂ ਅੰਕੜੇ ਜਾਰੀ ਕੀਤੇ ਗਏ ਹਨ, ਜਿਸ ਦੇ ਮੁਤਾਬਕ ਸਾਲ 2021 ਦੇ ਪਹਿਲੇ ਕੁਆਰਟਰ ਦੇ ਦੌਰਾਨ 70,000 ਲੋਕਾਂ ਨੂੰ ਕੈਨੇਡਾ ਦੀ PR ਮਿਲੀ ਹੈ ਅਤੇ ਇਕੱਲੇ ਮਾਰਚ ਮਹੀਨੇ ਦੇ ਦੌਰਾਨ ਹੀ 22,425 ਲੋਕਾਂ ਨੂੰ ਕੈਨੇਡਾ ਦੀ PR ਮਿਲੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਾਰੀ ਕੀਤੇ ਗਏ ਇਹ ਅੰਕੜੇ ਸਾਲ 2021 ਦੇ ਲਈ ਰੱਖੇ ਗਏ ਇਮੀਗ੍ਰੇਸ਼ਨ ਟਾਰਗੇਟ ਨੂੰ ਪੂਰਾ ਕਰਨ ਦੇ ਵੱਲ ਤੇਜ਼ੀ ਨਾਲ ਅੱਗੇ ਵਧਣ ਦੇ ਬਾਰੇ ਇਸ਼ਾਰਾ ਕਰ ਰਹੇ ਹਨ। ਹੁਣ ਵਧਦੇ ਹਾਂ ਅਗਲੀ ਖਬਰ ਦੇ ਵੱਲ। ਏਅਰ ਕੈਨੇਡਾ ਦੀਆਂ ਫਲਾਈਟ ਦੇ ਬਾਰੇ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਏਅਰ ਕੈਨੇਡਾ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਮੌਂਟਰੀਅਲ, ਟੋਰਾਂਟੋ, ਕੈਲਗਰੀ ਅਤੇ ਵੈਨਕੂਵਰ ਤੋਂ ਹਵਾਈ ਦੇ ਲਈ ਨਾਨ ਸਟਾਪ ਫਲਾਈਟਸ ਸ਼ੁਰੂ ਹੋਣਗੀਆਂ। ਮੌਂਟਰੀਅਲ ਅਤੇ ਟੋਰਾਂਟੋ ਵਾਲੇ ਰੂਟਸ ਬਿਲਕੁਲ ਨਵੇਂ ਹਨ ਅਤੇ ਇਹਨਾਂ ਦੇ ਵਿੱਚ ਮੌਂਟਰੀਅਲ ਤੋਂ ਹੁਨਾਲੁਲੂ ਅਤੇ ਟੋਰਾਂਟੋ ਤੋਂ ਮੌਈ ਦੇ ਲਈ ਨਾਨ ਸਟਾਪ ਫਲਾਈਟਸ ਸ਼ਾਮਿਲ ਹਨ ਅਤੇ ਨਿਊਜ਼ ਰਿਲੀਜ਼ ਦੇ ਅਨੁਸਾਰ ਇਹ ਫਲਾਈਟਸ ਦਸੰਬਰ 12 ਤੋਂ ਦਸੰਬਰ 18, 2021 ਨੂੰ ਸ਼ੁਰੂ ਹੋਣਗੀਆਂ। ਅਤੇ ਇੱਕ ਹੋਰ ਨਵੀਂ ਫਲਾਈਟ ਰੂਟ ਵੀ ਆ ਰਿਹਾ ਹੈ, ਜਿਸ ਵਿੱਚ ਕੈਲਗਰੀ ਤੋਂ ਹੁਨਾਲੁਲੂ ਦੇ ਲਈ ਡਾਇਰੈਕਟ ਫਲਾਈਟ ਹੋਵੇਗੀ ਅਤੇ ਕੈਲਗਰੀ ਤੋਂ ਮੌਈ ਰੂਟ ਵੀ 18 ਦਸੰਬਰ ਤੋਂ ਦੁਬਾਰਾ ਸ਼ੁਰੂ ਹੋਵੇਗਾ। ਵੈਨਕੂਵਰ ਤੋਂ ਹੁਨਾਲੁਲੂ, ਮੌਈ ਅਤੇ ਕੋਨਾ ਦੀ ਫਲਾਈਟਸ ਦੁਬਾਰਾ ਸ਼ੁਰੂ ਹੋਣਗੀਆਂ ਅਤੇ ਕੁਝ ਫਲਾਈਟਸ ਤਾਂ ਸਤੰਬਰ ਮਹੀਨੇ ਵਿੱਚ ਸ਼ੁਰੂ ਹੋ ਜਾਣਗੀਆਂ। ਕੁੱਲ ਮਿਲਾ ਕੇ ਏਅਰ ਕੈਨੇਡਾ 2021 ਦੇ ਅੰਤ ਤੱਕ ਕੈਨੇਡਾ ਤੋਂ ਹਵਾਈ ਲਈ 16 ਸਿੱਧੀਆਂ ਉਡਾਨਾਂ ਦੀ ਪੇਸ਼ਕਸ਼ ਕਰੇਗੀ। ਹੁਣ ਵਧਦੇ ਹਾਂ ਅਗਲੀ ਖਬਰ ਦੇ ਵੱਲ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕੋ ਮੈਡੀਚੀਨੋ ਦੇ ਵੱਲੋਂ ਇੱਕ ਵੱਡਾ ਐਲਾਨ ਕਰਦਿਆਂ ਹੋਇਆ ਇੱਕ ਨਵੇਂ ਪਰਮਾਨੈਂਟ ਰੈਜ਼ੀਡੈਂਸੀ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ, ਜਾਂ ਫਿਰ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਨਵੇਂ PR ਪਾਥਵੇ ਦਾ ਐਲਾਨ ਕੀਤਾ ਗਿਆ ਹੈ ਅਤੇ ਇਸ ਨਵੇਂ ਪ੍ਰੋਗਰਾਮ ਦੇ ਤਹਿਤ ਉਹਨਾਂ ਲੋਕਾਂ ਦੇ ਪਰਿਵਾਰਾਂ ਨੂੰ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਮਿਲੇਗੀ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਇਥੋਪੀਅਨ 에ਅਰਲਾਈਨ ਫਲਾਈਟ 302 ਅਤੇ ਯੂਕਰੇਨ ਇੰਟਰਨੈਸ਼ਨਲ 에ਅਰਲਾਈਨ ਫਲਾਈਟ 752 ਦੇ ਹਾਦਸਿਆਂ ਦੇ ਵਿੱਚ ਮਰ ਗਏ ਸਨ। ਅਤੇ ਇਹ ਨਵੇਂ ਪਾਥਵੇ ਦੇ ਬਾਰੇ IRCC ਦੇ ਵੱਲੋਂ ਆਪਣੇ ਟਵਿੱਟਰ ਅਕਾਊਂਟ 'ਤੇ ਵੀ ਅਪਡੇਟ ਸ਼ੇਅਰ ਕੀਤੀ ਗਈ ਹੈ ਅਤੇ ਪਹਿਲੇ ਟਵੀਟ ਦੇ ਵਿੱਚ IRCC ਵੱਲੋਂ ਇਹ ਕਿਹਾ ਗਿਆ ਹੈ ਕਿ ਇਹ ਨਵੇਂ ਪਬਲਿਕ ਪਾਲਿਸੀ
ਇਥੋਪੀਅਨ 에ਅਰਲਾਈਨ ਦੀ ਫਲਾਈਟ 302 ਅਤੇ ਯੂਕਰੇਨ ਇੰਟਰਨੈਸ਼ਨਲ 에ਅਰਲਾਈਨ ਦੀ ਫਲਾਈਟ 752 ਦੇ ਹਾਦਸਿਆਂ ਦੇ ਵਿੱਚ ਮਾਰੇ ਗਏ ਕੈਨੇਡੀਅਨ ਲੋਕਾਂ ਦੀਆਂ ਐਲੀਜੀਬਲ ਫੈਮਲੀਜ਼ ਲਈ ਪਰਮਾਨੈਂਟ ਰੈਜ਼ੀਡੈਂਸ ਲਈ ਰਸਤਾ ਪੇਸ਼ ਕਰਦੀ ਹੈ। ਅਤੇ ਤੁਸੀਂ IRCC ਦੇ ਵੱਲੋਂ ਕੀਤਾ ਗਿਆ ਟਵੀਟ ਆਪਣੀ ਸਕਰੀਨ ਦੇ ਉੱਤੇ ਵੀ ਦੇਖ ਸਕਦੇ ਹੋ। ਦੂਸਰੇ ਟਵੀਟ ਦੇ ਵਿੱਚ IRCC ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਇਹ ਪਾਲਿਸੀ ਉਹਨਾਂ ਵਿਅਕਤੀਆਂ ਤੇ ਲਾਗੂ ਹੁੰਦੀ ਹੈ ਜਿਹੜੇ ਇਸ ਸਮੇਂ ਕੈਨੇਡਾ ਵਿੱਚ ਹਨ ਅਤੇ ਜਿਨ੍ਹਾਂ ਦੇ ਰਿਸ਼ਤੇਦਾਰ ਕੈਨੇਡੀਅਨ ਨਾਗਰਿਕ, ਸਥਾਈ ਨਿਵਾਸੀ ਜਾਂ ਵਿਦੇਸ਼ੀ ਨਾਗਰਿਕ ਸਨ ਅਤੇ ਉਹ ਪਰਮਾਨੈਂਟ ਰੈਜ਼ੀਡੈਂਸ ਐਪਲੀਕੇਸ਼ਨ ਤੇ ਯੋਗ ਪਾਏ ਗਏ ਸਨ। ਤੀਸਰੇ ਟਵੀਟ ਦੇ ਵਿੱਚ IRCC ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਐਲੀਜੀਬਲ ਫੈਮਲੀਜ਼ ਦੇ ਵੱਲੋਂ ਇਸ ਨਵੀਂ ਪਾਲਿਸੀ ਦੇ ਤਹਿਤ ਮਈ 11, 2022 ਤੱਕ ਅਰਜ਼ੀਆਂ ਦਿੱਤੀਆਂ ਜਾ ਸਕਦੀਆਂ ਨੇ। ਅਤੇ ਟਵੀਟ ਦੇ ਵਿੱਚ ਲਿੰਕ ਵੀ ਸ਼ੇਅਰ ਕੀਤਾ ਗਿਆ ਹੈ IRCC ਦੇ ਵੱਲੋਂ ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਇਸ ਨਵੇਂ ਪਬਲਿਕ ਪਾਲਿਸੀ ਜਾਂ ਫਿਰ ਇਹ ਵੀ ਕਹਿ ਸਕਦੇ ਹਾਂ ਨਵੇਂ PR ਪਾਥਵੇ ਦੇ ਬਾਰੇ ਜਾਣਕਾਰੀ ਦਿੰਦਿਆਂ ਹੋਇਆ ਹੋਰ ਕੀ ਕਿਹਾ ਤੁਸੀਂ ਵੀ ਜਾਣੋ। Effective yesterday, my department, Immigration, Refugees and Citizenship Canada, has put into place a policy to offer a pathway to permanent residence for in-Canada families of Canadian victims of the air disasters PS 752 and ET 302. The public policy will remain in effect until May 11 of next year. Today's announcement provides a pathway to permanent residency to a group of people whose loved ones made this great country their home before being so suddenly and cruelly taken. To be eligible to apply for permanent residency under this public policy, applicants must be a relative of a victim of Flight ET 302 or PS 752 who was either a Canadian citizen, a permanent resident of Canada, or a foreign national who had a positive eligibility decision on their permanent residence application at the time of the disaster. In this case, a relative could be a spouse, common law partner, child, grandchild, mother, father, grandmother or grandfather, brother, sister, aunt, uncle, niece, or nephew. Additionally, applicants must be in Canada when they apply. Most applicants who made a refugee claim after these two disasters took place will be eligible. Also, other admissibility requirements will apply. However, applicants may still be eligible even if they have entered Canada without the required visa or other documents, failed to comply with certain conditions or their temporary stay, or have worked or studied without being authorized to do so under the Immigration and Refugee Protection Act. To the family members of those Canadian citizens and permanent residents who lost their lives so tragically in flights PS 752 and ET 302, we hope this pathway is a meaningful and positive opportunity as you continue to heal. And in closing, and before I turn over to my colleague, I would like to acknowledge the efforts of a number of my colleagues, including, as I said, Ambassador Goodale, Ministers Champagne, Blair, Algabra, Garneau, and Minister Wilkinson, all of whom have played a very important effort, as have my colleagues who are joining us today virtually, as I said, MPs Sasi and Dong and Jawari, all of whom are members of the community representing a large constituency, and I'm very grateful to them for their advocacy in taking a meaningful step forward towards achieving justice for the families, which of course are our main focus. And with that, I will turn it over to you. ਹੁਣ ਵਧਦੇ ਹਾਂ ਅਗਲੀ ਖਬਰ ਦੇ ਵੱਲ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਿਛਲੇ ਸਾਲ ਅਕਤੂਬਰ ਮਹੀਨੇ ਦੇ ਦੌਰਾਨ ਸਾਲ 2021-2023 ਦੇ ਲਈ ਇਮੀਗ੍ਰੇਸ਼ਨ ਲੈਵਲ ਪਲਾਨ ਦਾ ਐਲਾਨ ਕੀਤਾ ਗਿਆ ਸੀ ਅਤੇ ਇਸ ਐਲਾਨ ਦੇ ਅਨੁਸਾਰ ਕੈਨੇਡਾ ਸਰਕਾਰ ਦੇ ਵੱਲੋਂ ਇਹ ਟੀਚਾ ਰੱਖਿਆ ਗਿਆ ਸੀ ਕਿ ਸਾਲ 2021 ਤੋਂ ਸਾਲ 2023 ਤੱਕ ਹਰ ਸਾਲ ਕੈਨੇਡਾ 4 ਲੱਖ ਤੋਂ ਵੱਧ ਪ੍ਰਵਾਸੀਆਂ ਦਾ ਸਵਾਗਤ ਕਰੇਗਾ ਅਤੇ ਸਾਲ 2021 ਦੇ ਲਈ ਇਹ ਟੀਚਾ 4 ਲੱਖ ਪ੍ਰਵਾਸੀਆਂ ਦੇ ਕੈਨੇਡਾ ਦੇ ਵਿੱਚ ਸਵਾਗਤ ਕਰਨ ਦਾ ਹੈ ਅਤੇ ਸਾਲ 2021 ਦੇ ਅਪ੍ਰੈਲ ਮਹੀਨੇ ਦੇ ਦੌਰਾਨ ਕੈਨੇਡਾ ਦੇ ਵੱਲੋਂ 90,000 ਐਸੈਂਸ਼ੀਅਲ ਵਰਕਰ ਅਤੇ ਇੰਟਰਨੈਸ਼ਨਲ ਗ੍ਰੈਜੂਏਟਸ ਦੇ ਲਈ ਨਵੇਂ PR ਪਾਥਵੇ ਦਾ ਐਲਾਨ ਕੀਤਾ ਗਿਆ, ਜਿਸ ਦੇ ਲਈ ਐਪਲੀਕੇਸ਼ਨ ਦੀ ਸ਼ੁਰੂਆਤ 6 ਮਈ ਤੋਂ ਕੀਤੀ ਗਈ।
ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕੋ ਮੈਡੀਚਿਨੋ ਨੇ 13 ਮਈ ਨੂੰ ਪ੍ਰੈਸ ਕਾਨਫਰੰਸ ਦੇ ਦੌਰਾਨ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਐਸੈਂਸ਼ੀਅਲ ਵਰਕਰ ਜੋ ਕਿ ਇਸ ਸਮੇਂ ਕੈਨੇਡਾ ਦੇ ਵਿੱਚ ਮੌਜੂਦ ਹਨ ਉਹਨਾਂ ਦੇ ਲਈ ਲਿਆਂਦੇ ਗਏ ਨਵੇਂ PR ਪਾਥਵੇ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਇਮੀਗ੍ਰੇਸ਼ਨ ਮੰਤਰੀ ਨੇ ਇਹ ਵੀ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕਰੋਨਾ ਵਾਇਰਸ ਮਹਾਮਾਰੀ ਦੇ ਕਾਰਨ ਟਰੈਵਲ ਪ੍ਰਭਾਵਿਤ ਹੋਇਆ ਹੈ ਪਰ ਇਸ ਸਮੇਂ ਦੇ ਵਿਚਕਾਰ ਵੀ ਅਸੀਂ ਆਪਣੇ ਸਾਲ 2021 ਦੇ ਲਈ ਰੱਖੇ ਗਏ ਇਮੀਗ੍ਰੇਸ਼ਨ ਦੇ ਟੀਚੇ ਨੂੰ ਪੂਰਾ ਕਰਨ ਦੇ ਉੱਪਰ ਪੂਰਾ ਧਿਆਨ ਦੇ ਰਹੇ ਹਾਂ। ਇਮੀਗ੍ਰੇਸ਼ਨ ਮੰਤਰੀ ਨੇ ਹੋਰ ਕੀ ਕਿਹਾ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਵੀ ਦੇਖੋ। Well, the pathway for essential workers, which would welcome 90,000 new essential workers who are already in Canada, has taken off. We have already reached our cap of the 40,000 eligible spaces for recent international student graduates. These are young, hardworking, and talented individuals who are already in Canada, graduated within the last 4 years. Who are already contributing. We are seeing the other two pathways under this initiative fill up quickly, and I believe that it truly reflects the informed choice that we made to launch this program in the first place. There's no doubt that we still find ourselves in the midst of this pandemic, and that has obvious impacts on the ability for travel. But in the meantime, we remain squarely focused on achieving our immigration targets for 2021, which are about accelerating our economic recovery. And when you look at the individuals who are applying to this essential workers pathway, these are precisely the types of newcomers that we want to stay. They're working in our hospitals, in our long-term care homes as caregivers. They're providing reinforcements to the front lines. They are young individuals who have graduated from recognized Canadian institutions, and they have a lot to offer. And by offering them a pathway to stay in Canada, we are accelerating our economic recovery, and equally, we are addressing the long-term demographic challenges that Canada is faced with as a result of our aging population. And we'll continue to be very focused on achieving our goals going forward. ਹੁਣ ਵਧਦੇ ਹਾਂ ਅਗਲੀ ਖਬਰ ਦੇ ਵੱਲ। ਕੈਨੇਡਾ ਦੇ ਕਈ ਸੂਬਿਆਂ ਦੇ ਵੱਲੋਂ ਮਈ ਮਹੀਨੇ ਦੇ ਦੌਰਾਨ ਨਵੇਂ ਇਮੀਗ੍ਰੇਸ਼ਨ ਡਰਾ ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਕਈ ਸੂਬਿਆਂ ਦੇ ਵੱਲੋਂ PNP ਡਰਾ ਐਲਾਨੇ ਗਏ ਹਨ। ਸ਼ੁਰੂਆਤ ਕਰਦੇ ਹਾਂ ਕੈਨੇਡਾ ਦੇ ਸੂਬੇ ontario ਤੋਂ। ਕੈਨੇਡਾ ਦੇ ਸੂਬੇ ontario ਦੇ ਵੱਲੋਂ 4 ਮਈ 2021 ਨੂੰ ਨਵਾਂ ਡਰਾ ਕੱਢਿਆ ਗਿਆ ਅਤੇ 102 ਉਮੀਦਵਾਰਾਂ ਨੂੰ ਸੱਦੇ ਭੇਜੇ ਗਏ ਹਨ ਕਿ ਉਹ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਦੇ ਲਈ ਅਪਲਾਈ ਕਰਨ ਅਤੇ ਇਹ ਡਰਾ ontario ਐਕਸਪ੍ਰੈਸ ਐਂਟਰੀ ਫ੍ਰੈਂਚ ਸਪੀਕਿੰਗ ਸਕਿਲਡ ਵਰਕਰ ਸਟਰੀਮ ਲਈ ਸੀ ਅਤੇ ਇਸ ਡਰਾ ਦੇ ਵਿੱਚ ਸਕੋਰ 458 ਤੇ 467 ਦੇ ਵਿਚਕਾਰ ਰਿਹਾ। ਕੈਨੇਡਾ ਦੇ ਸੂਬੇ ontario ਦੇ ਵੱਲੋਂ 11 ਮਈ ਨੂੰ ਵੀ ਇੱਕ PNP ਡਰਾ ਕੱਢਿਆ ਗਿਆ ਜਿਸ ਦੇ ਵਿੱਚ 81 ਉਮੀਦਵਾਰਾਂ ਨੂੰ ਸੱਦੇ ਭੇਜੇ ਗਏ। ਹੁਣ ਵਧਦੇ ਹਾਂ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਕੱਢੇ ਗਏ ਟੈਕ ਪਾਇਲਟ ਡਰਾ ਦੇ ਵੱਲ। ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ 4 ਮਈ ਨੂੰ ਟੈਕ ਪਾਇਲਟ ਡਰਾ ਕੱਢਿਆ ਗਿਆ ਜਿਸ ਦੇ ਵਿੱਚ 84 ਇਮੀਗ੍ਰੇਸ਼ਨ ਕੈਂਡੀਡੇਟਸ ਨੂੰ ਸੱਦੇ ਭੇਜੇ ਗਏ ਕਿ ਉਹ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਦੇ ਲਈ ਅਪਲਾਈ ਕਰਨ ਅਤੇ ਇਸ BC PNP ਟੈਕ ਪਾਇਲਟ ਡਰਾ ਦੇ ਵਿੱਚ ਸਾਰੀਆਂ ਸਬ ਕੈਟਾਗਰੀਜ਼ ਦੇ ਲਈ ਸਕੋਰ 80 ਰਿਹਾ। ਹੁਣ ਵਧਦੇ ਹਾਂ ਕੈਨੇਡਾ ਦੇ ਸੂਬੇ ਸਸਕੈਚਵਿਨ ਦੇ ਵੱਲੋਂ ਕੱਢੇ ਗਏ PNP ਡਰਾ ਦੇ ਵੱਲ। ਕੈਨੇਡਾ ਦੇ ਸੂਬੇ ਸਸਕੈਚਵਿਨ ਦੇ ਵੱਲੋਂ 6 ਮਈ ਨੂੰ 259 ਇਮੀਗ੍ਰੇਸ਼ਨ ਕੈਂਡੀਡੇਟਸ ਨੂੰ ਸੱਦੇ ਭੇਜੇ ਗਏ ਹਨ ਕਿ ਉਹ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਦੇ ਲਈ ਅਪਲਾਈ ਕਰਨ ਅਤੇ ਸਸਕੈਚਵਿਨ ਦੇ ਵੱਲੋਂ 6 ਮਈ ਨੂੰ ਕੱਢੇ ਗਏ ਇਸ PNP ਡਰਾ ਦੇ ਵਿੱਚ ਸਕੋਰ 70 ਰਿਹਾ। ਹੁਣ ਵਧਦੇ ਹਾਂ ਕੈਨੇਡਾ ਦੇ ਸੂਬੇ ਮੈਨੀਟੋਬਾ ਦੇ ਵੱਲੋਂ ਕੱਢੇ ਗਏ PNP ਡਰਾ ਦੇ ਵੱਲ। ਕੈਨੇਡਾ ਦੇ ਸੂਬੇ ਮੈਨੀਟੋਬਾ ਦੇ ਵੱਲੋਂ 6 ਮਈ ਨੂੰ ਇੱਕ PNP ਡਰਾ ਕੱਢਿਆ ਗਿਆ ਅਤੇ ਇਸ PNP ਡਰਾ ਦੇ ਵਿੱਚ 150 ਉਮੀਦਵਾਰਾਂ ਨੂੰ ਸੱਦੇ ਭੇਜੇ ਗਏ। ਹੁਣ ਵਧਦੇ ਹਾਂ ਕੈਨੇਡਾ ਦੇ ਸੂਬਾ ਅਲਬਰਟਾ ਦੇ ਵੱਲੋਂ ਕੱਢੇ ਗਏ PNP ਡਰਾ ਦੇ ਵੱਲ। ਕੈਨੇਡਾ ਦੇ ਸੂਬੇ ਅਲਬਰਟਾ ਦੇ ਵੱਲੋਂ 5 ਮਈ ਨੂੰ ਇੱਕ PNP ਡਰਾ ਕੱਢਿਆ ਗਿਆ ਅਤੇ ਇਸ ਡਰਾ ਦੇ ਵਿੱਚ ਅਲਬਰਟਾ ਦੇ ਵੱਲੋਂ 250 ਕੈਂਡੀਡੇਟਸ ਨੂੰ ਸੱਦੇ ਭੇਜੇ ਗਏ ਕਿ ਉਹ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਦੇ ਲਈ ਅਪਲਾਈ ਕਰਨ ਅਤੇ ਇਸ ਡਰਾ ਦੇ ਵਿੱਚ ਸਕੋਰ 300 ਰਿਹਾ। ਹੁਣ ਇੱਕ ਵਾਰ ਫਿਰ ਰੁਕ ਕਰ ਲੈਂਦੇ ਹਾਂ ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਵੱਲ। ਸਾਲ 2021 ਦੇ ਅਪ੍ਰੈਲ ਮਹੀਨੇ ਦੇ ਦੌਰਾਨ ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ 6 PNP ਡਰਾ ਕੱਢੇ ਗਏ ਸੀ ਅਤੇ ਇਹਨਾਂ ਕੱਢੇ ਗਏ PNP ਡਰਾ ਦੇ ਵਿੱਚ 2 ਡਰਾ ਟੈਕ ਪਾਇਲਟ ਡਰਾ ਸਨ ਅਤੇ ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਅਪ੍ਰੈਲ ਮਹੀਨੇ ਦੇ ਆਖਰੀ ਦਿਨਾਂ ਦੇ ਦੌਰਾਨ ਵੀ 2 PNP ਡਰਾ ਇੱਕ ਹੀ ਦਿਨ ਵਿੱਚ ਕੱਢੇ ਗਏ। ਮਤਲਬ ਕਿ ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ 27 ਅਪ੍ਰੈਲ 2021 ਨੂੰ 2 ਅਲੱਗ-ਅਲੱਗ PNP ਡਰਾ ਕੱਢੇ ਗਏ ਅਤੇ ਵੱਡੀ ਗਿਣਤੀ ਦੇ ਵਿੱਚ ਉਮੀਦਵਾਰਾਂ ਨੂੰ ਇਨਵੀਟੇਸ਼ਨ ਜਾਰੀ ਕੀਤੇ ਗਏ ਅਤੇ ਹੁਣ 11 ਮਈ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਇੱਕ ਹੀ ਦਿਨ ਦੇ ਵਿੱਚ 2 ਡਰਾ ਜਾਰੀ ਕੀਤੇ ਗਏ ਹਨ। ਪਹਿਲਾ ਡਰਾ ਜਿਸ ਦੇ ਵਿੱਚ 331 ਇਨਵੀਟੇਸ਼ਨ ਜਾਰੀ ਕੀਤੇ ਗਏ ਹਨ ਅਤੇ ਇਹ ਡਰਾ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਯਾਨੀ ਕਿ BC PNP ਦੀਆਂ ਸਕਿਲਜ਼ ਇਮੀਗ੍ਰੇਸ਼ਨ ਅਤੇ ਐਕਸਪ੍ਰੈਸ ਐਂਟਰੀ BC ਸਟਰੀਮ ਅਧੀਨ ਜਾਰੀ ਕੀਤੇ ਗਏ ਹਨ ਅਤੇ ਇਹ ਇਨਵੀਟੇਸ਼ਨ ਸਕਿਲਜ਼ ਇਮੀਗ੍ਰੇਸ਼ਨ ਅਤੇ ਐਕਸਪ੍ਰੈਸ ਐਂਟਰੀ BC ਸਟਰੀਮ ਦੀਆਂ ਸਬ ਕੈਟਾਗਰੀਜ਼ ਸਕਿਲਡ ਵਰਕਰ ਇੰਟਰਨੈਸ਼ਨਲ ਗ੍ਰੈਜੂਏਟਸ ਨਾਲ ਹੀ ਐਂਟਰੀ ਲੈਵਲ ਐਂਡ ਸੈਮੀ ਸਕਿਲਡ ਵਿੱਚ
जारी किए गए हैं ਅਤੇ ਜਾਰੀ ਕੀਤੇ ਗਏ ਇਨਵੀਟੇਸ਼ਨ ਦੇ ਦੌਰਾਨ CRS ਸਕੋਰ 77 ਤੋਂ 94 ਦੇ ਵਿਚਕਾਰ ਰਿਹਾ ਅਤੇ 48 ਇਨਵੀਟੇਸ਼ਨ ਦੂਸਰੇ ਡਰਾ ਦੇ ਵਿੱਚ ਜਾਰੀ ਕੀਤੇ ਗਏ ਨੇ, ਜਿਸ ਵਿੱਚ ਰਿਟੇਲ ਐਂਡ ਹੋਲਸੇਲ ਟ੍ਰੇਡ ਮੈਨੇਜਰ ਜਿਸ ਦੇ ਲਈ NOC ਨੰਬਰ 0621 ਹੈ ਅਤੇ ਰੈਸਟੋਰੈਂਟ ਐਂਡ ਫੂਡ ਸਰਵਿਸ ਮੈਨੇਜਰਸ ਜਿਸ ਦੇ ਲਈ NOC ਨੰਬਰ 0631 ਹੈ ਲਈ ਇਨਵੀਟੇਸ਼ਨ ਜਾਰੀ ਕੀਤੇ ਗਏ ਨੇ ਅਤੇ ਇਹਨਾਂ ਦੇ ਵਿੱਚ CRS ਸਕੋਰ 112 ਰਿਹਾ। ਕੱਢੇ ਗਏ ਦੋਨੋਂ ਡਰਾ ਨੂੰ ਮਿਲਾ ਕੇ ਦੋਨਾਂ ਦਾ ਕੁੱਲ ਜੋੜ 379 ਹੋ ਜਾਂਦਾ ਹੈ ਅਤੇ ਇਹਨਾਂ ਦੋਨਾਂ ਡਰਾਵਾਂ ਨੂੰ ਮਿਲਾ ਕੇ ਬ੍ਰਿਟਿਸ਼ ਕੋਲੰਬੀਆ ਹੁਣ ਤੱਕ 3 ਡਰਾ ਕੱਢ ਚੁੱਕਾ ਹੈ ਅਤੇ ਸਾਰੇ ਡਰਾ ਦਾ ਜੇਕਰ ਜੋੜ ਕਰੀਏ ਤਾਂ ਹੁਣ ਤੱਕ ਮਈ ਮਹੀਨੇ ਦੇ ਦੌਰਾਨ ਬ੍ਰਿਟਿਸ਼ ਕੋਲੰਬੀਆ ਦੇ ਕੁੱਲ 463 ਯਾਨੀ ਕਿ 463 ਇਨਵੀਟੇਸ਼ਨ ਜਾਰੀ ਕਰ ਚੁੱਕਾ ਹੈ। ਇਹ ਸਨ ਕੈਨੇਡਾ ਇਮੀਗ੍ਰੇਸ਼ਨ ਨਾਲ ਸੰਬੰਧਿਤ ਕੁਝ ਖਾਸ ਖਬਰਾਂ ਜੋ ਪਿਛਲੇ ਦਿਨਾਂ ਦੇ ਦੌਰਾਨ ਸਾਹਮਣੇ ਆਈਆਂ। ਬਿਊਰੋ ਰਿਪੋਰਟ, ਖਬਰ ਪੰਜਾਬੀ।